तो मेरे वालों कबूल करो बहुत ही प्यार भरी निकी जी, सत श्री अकाल एंड अ वेरी गुड इवनिंग टू यू ऑल। एक बार फिर सारे ने कहा स्वागत कर दें जी आए नु punjab2000.com पे। उम्मीद रहा था तुम सारे ठीक ठाक होवोगे, अपने परिवारों के विच सुख सुहेली, अपने परिवारों विच सही सलामत हो, परमात्मा के चरणों च अरदास है कि हमेशा तुम चढ़ती कला च रहो, खुश रहो। तो अज एक खास मुलाकात असं आपके लिए लैके हाजिर हो उस खास मुलाकात दे विच अज यह जिहड़ा खास असी तुहाडे नाल जो साढ़े बहुत ही अति सत्कारयोग पंजाबी मां बोली दे विच बहुत ही इन्हां दा योगदान है, पंजाबी गीतां दे राहीं बहुत इन्हां दा हमेशा दी तरह प्यार अते आप जी दे प्यार दा सबूत दिंदे होए इसी आप जी दे नाल रूबरू कर जा रहे हैं। सुखशिंदर शिंदा जी बहुत ही प्यार भरी निक्की जी, सत श्री अकाल। सत श्री अकाल बैंस साहब, पंजाब 2000 नूं देखण वाले मेरे वीर बजुर्ग मतावां भैणां नूं इस नाचीज़ वालों प्यार भरी सत श्री अकाल। आसे में सब ठीक होण अपने घरां दे विच ते सतगुर कृपा करन सब नूं तंदुरुस्तियां बख्शन, सब दी जय जयकार होवे। बहुत बहुत शुक्रिया दा पहला तां आप जी दा सुखशिंदर जी कि जिहड़ा तुसीं अपने कीमती रिज़्यूमे विच समां कढ के punjab2000.com दे दर्शकां दे रूबरू होए आ, ਬਹੁਤ ਮਾਣ ਮਹਿਸੂਸ ਕਰ ਰਹੇ ਹਾਂ। ਤੇ ਅਸੀਂ ਬਹੁਤ ਹਮੇਸ਼ਾ ਦੀ ਤਰ੍ਹਾਂ ਸਾਨੂੰ ਬੜਾ ਚਾਅ ਰਹਿੰਦਾ ਕਿ ਕਦੋਂ ਇਹ ਆਪ ਜੀ ਦੇ ਨਾਲ ਮੁਲਾਕਾਤ ਹੋਵੇ। ਥੈਂਕ ਯੂ ਬੈਸ ਸਾਹਿਬ ਤੁਹਾਡੇ ਪਿਆਰ ਦਾ ਤੇ ਪੰਜਾਬ 2000 ਦੀ ਟੀਮ ਬੜੀ ਪਿਆਰੇ ਹੈ ਰੂਹ ਸਾਰੀਆਂ, ਤੇ ਜਿੰਦਰ ਭਾਜੀ ਬਾਕੀ ਸਾਰੀ ਟੀਮ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਬਹੁਤ ਅੱਛਾ ਕੰਮ ਕਰਦੇ, ਜਿੱਥੇ ਵੀ ਅੱਛਾ ਕੰਮ ਹੁੰਦਾ ਤੇ ਸਭ ਤੋਂ ਅੱਗੇ ਪਹੁੰਚਦੇ ਆ, ਸੋ ਬਹੁਤ ਵੱਡੀ ਗੱਲ ਹੈ। ਬਿਲਕੁਲ ਜੀ ਭਾਜੀ, ਇਹ ਕੋਸ਼ਿਸ਼ ਹੀ ਹੁੰਦੀ ਆ ਤੇ ਆਪਣੇ ਆਪਣੇ ਫੀਲਡ ਦੇ ਵਿੱਚ ਜਿਹੜੇ ਜਿਹੜੇ ਆਪਣੇ ਖਿੱਤੇ ਕੀਰਤੀ ਕਿਰਤੀ ਪਰਮਾਤਮਾ ਨੇ ਬਖਸ਼ੀ ਆ ਆਪਣੇ ਆਪਣੇ ਰਾਹ ਦਾ ਇੱਕ ਟੀਮ ਵਰਕ ਬਣ ਦਿੰਦੀ ਭਾਜੀ, ਤੁਸੀਂ ਆਪਣੇ ਕੰਮ ਦੇ ਵਿੱਚ ਤੇ ਸਾਡੀ ਹੁੰਦੀ ਮੀਡੀਆ ਦਾ ਜਿਹੜਾ ਪਲੇਟਫਾਰਮ ਹੈ ਸਾਡਾ ਫਰਜ਼ ਬਣਦਾ ਕਿ ਤੁਹਾਡੇ ਵਰਗੇ ਕਲਾਕਾਰਾਂ ਦਾ ਵੱਧ ਤੋਂ ਵੱਧ ਸਪੋਰਟ ਕੀਤਾ ਜਾਵੇ, ਕਿਉਂਕਿ ਜੋ ਤੁਸੀਂ ਮੈਸੇਜ ਪਹੁੰਚਾਉਂਦੇ ਆ ਤੁਸੀਂ ਆਪਣੇ ਵੱਲੋਂ ਗੀਤ ਤਿਆਰ ਕਰ ਦਿੰਦੇ ਆ, ਪਰ ਫਿਰ ਜੇ ਉਹ ਮੀਡੀਆ ਪਲੇਟਫਾਰਮ ਦੇ ਉੱਤੇ ਦਰਸ਼ਕਾਂ ਦੇ ਜਾਂ ਜਿਹੜੇ ਰੱਬ ਵਰਗੇ ਸਰੋਤਿਆਂ ਦੇ ਉਹਨਾਂ ਦੇ ਰੂਬਰੂ ਨਹੀਂ ਹੁੰਦਾ, ਉਹ ਫਿਰ ਤੁਸੀਂ ਜਿੰਨਾ ਸਾਨੂੰ ਮਾਣ ਦਿੰਦੇ ਅਸੀਂ ਵੀ ਤੁਹਾਡੇ ਤੇ ਬਹੁਤ ਮਾਣ ਕਰਦੇ ਹਾਂ ਕਿ ਤੁਸੀਂ ਬਹੁਤ ਲੰਬੇ ਸਮੇਂ ਤੋਂ ਮਿਊਜ਼ਿਕ ਦੇ ਜ਼ਰੀਏ ਤੇ ਖਾਸ ਕਰ ਜਿਹੜੀ ਪੰਜਾਬੀ ਮਾਂ ਬੋਲੀ ਨੂੰ ਤੁਸੀਂ ਗੀਤ ਤੁਸੀਂ ਪੰਜਾਬੀ ਗੀਤ ਤਿਆਰ ਕਰਕੇ ਤੇ ਤੁਹਾਡੇ ਚਾਹੁਣ ਵਾਲਿਆਂ ਦੇ ਨਾਂ ਤੇ ਤੁਸੀਂ ਪਹੁੰਚਾਉਂਦੇ ਆ, ਬਹੁਤ ਬਹੁਤ ਆਪ ਜੀ ਵਧਾਈ ਦੇ ਪਾਤਰ। ਤੇ ਖਾਸ ਅੱਜ ਜਿਹੜੀ ਮੁਲਾਕਾਤ ਜਿਹੜੇ ਬਾਰੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਜੋ ਕਿ ਇੱਕ ਧਾਰਮਿਕ ਗੀਤ ਤੁਸੀਂ ਬਹੁਤ ਹੀ ਪਿਆਰਾ ਤਿਆਰ ਕੀਤਾ, ਚਾਰ ਚੰਨ ਗੁਰੂ ਦੇ ਲਾਲ, ਬਹੁਤ ਹੀ ਪਿਆਰੇ ਬੋਲ ਨੇ ਇਸ ਗੀਤ ਦੇ। ਸੋ ਇਹ ਪਿਆਰਾ ਗੀਤ ਜਿਹੜਾ ਧਾਰਮਿਕ ਤੁਸੀਂ ਕੱਲ 20 ਤਰੀਕ ਨੂੰ ਰਿਲੀਜ਼ ਹੋਇਆ ਜੀ ਜੀ, ਸੋ ਇਸ ਲਈ ਅਸੀਂ ਆਪ ਜੀ ਨੂੰ ਬਹੁਤ ਮੁਬਾਰਕਬਾਦ ਦਿੰਦੇ ਹਾਂ, ਮੁਬਾਰਕਬਾਦ ਕਰਕੇ ਕਿ ਤੁਸੀਂ ਹਮੇਸ਼ਾ ਦੀ ਤਰ੍ਹਾਂ ਕੋਈ ਵੀ ਧਾਰਮਿਕ ਟੌਪਿਕ ਹੁੰਦਾ ਜਾਂ ਧਾਰਮਿਕ ਗੀਤ ਤੁਸੀਂ ਹਮੇਸ਼ਾ ਦੀ ਤਰ੍ਹਾਂ ਮੈਂ ਕਹਾਂਗਾ ਵੀ ਇੱਕ ਫਰਜ਼ ਵੀ ਬਣਦਾ ਕਲਾਕਾਰ ਦਾ, ਤਾਂ ਤੁਸੀਂ ਉਹ ਫਰਜ਼ ਪੂਰਾ ਨਿਭਾਉਂਦੇ ਆ ਕਿ ਜਿਹੜਾ ਤੁਸੀਂ ਧਾਰਮਿਕ ਗੀਤ ਗੁਰੂ ਸਾਹਿਬ ਦੀ ਉਸਤਤ ਉਹਨਾਂ ਦੀ ਯਾਦ ਤੇ ਉਹਨਾਂ ਦੀ ਜੋ ਕੁਰਬਾਨੀਆਂ ਹਨ ਉਹਨਾਂ ਨੂੰ ਤੁਸੀਂ ਪੇਸ਼ ਕਰਦੇ ਹੋ। ਬਹੁਤ ਧੰਨਵਾਦ ਬੈਂਸ ਜੀ, ਕੋਸ਼ਿਸ਼ ਹੈ ਰਮਾਨੀ ਜੀ, ਕੋਸ਼ਿਸ਼ ਅਸੀਂ ਕੀ ਹਾਂ, ਕੁਛ ਨਾ ਮਾਤਰ ਜੀ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਆ, ਇਹ ਵੀ ਸਤਿਗੁਰ ਦੇ ਹੁਕਮ ਨਾਲ ਹੀ ਹੁੰਦਾ ਜੋ ਵੀ, ਲੇਕਿਨ ਕੋਸ਼ਿਸ਼ ਕਰੀਦੇ ਆ ਜਦੋਂ ਵੀ ਗੁਰਪੁਰਬ ਜਾਂ ਕਿਸੇ ਵੀ ਚੀਜ਼ ਤੇ ਜਾਂ ਗੀਤ ਜਾਂ ਕੋਈ ਤਬਲੇ ਦਾ ਗਾ ਕੇ ਜਾਂ ਹਾਰਮੋਨੀਅਮ ਦੇ ਨਾਲ ਕੁਛ ਬੋਲ ਸਤਿਗੁਰ ਦੀ ਸਿਫਤ ਸਲਾਹ ਦੇ ਵਿੱਚ ਅਸੀਂ ਗਾ ਸਕੀਏ ਤੇ ਧੰਨਵਾਦ ਸਾਡੇ। ਸੋ ਹਮੇਸ਼ਾ ਇਸੇ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਜਾ ਰਿਹਾ ਵਿਚਾਰ ਸਾਧਿਆਂ ਦੀ ਸ਼ਹਾਦਤ ਤੇ ਸਮਰਪਿਤ ਹੈ ਗੀਤ, ਸ਼ਹੀਦੀ ਮਹੀਨਾ ਜਾ ਰਿਹਾ ਤੇ ਚਾਰ ਚੰਨ ਗੁਰੂ ਦੇ ਲਾਲ ਜਿਸ ਨੂੰ ਲਿਖਿਆ ਮੇਰੇ ਬਹੁਤ ਹੀ ਪਿਆਰੇ ਵੀਰ ਮਿੰਟੂ ਹੇਰਾਂ ਦਾ, ਬਹੁਤ ਖੂਬਸੂਰਤ ਬੋਲ ਤੇ ਦਿਲ ਨੂੰ ਛੂਹਣ ਵਾਲੇ ਬੋਲ ਉਹਨਾਂ ਨੇ ਲਿਖੇ ਆ। ਹਾਂਜੀ ਤੇ ਜੀ ਟੋਨੀ ਜੀ ਬੇਨਤੀ ਕਰਦਾ ਮੈਂ ਕਿ ਉਹ ਕੁਝ ਬੋਲ ਜੋ ਗੀਤ ਦੇ ਹਨ ਅਸੀਂ ਆਪ ਜੀ ਦੇ ਨਾਲ ਜਿਹੜੇ ਇਸ ਵੇਲੇ ਰੱਬ ਵਰਗੇ ਦਰਸ਼ਕ punjab2000.com ਨੂੰ ਦੇਖ ਰਹੇ ਨੇ, ਸਾਡੀ ਖਾਸ ਮੁਲਾਕਾਤ ਤੁਸੀਂ ਦੇਖ ਹੀ ਰਹੇ ਹੋ ਕਿ ਸੁਖਸ਼ਿੰਦਰ ਸ਼ਿੰਦਾ ਜੀ ਹਮ ਸਾਡੇ ਨਾਲ ਤੇ ਜੁੜੇ ਨੇ। ਸੋ ਮੈਂ ਚਾਹਾਂਗਾ ਕਿ ਬਈ ਆਪ ਜੀ ਨੂੰ ਉਹ ਜੋ ਗੀਤ ਹੈ ਉਹਨਾਂ ਦੇ ਦੋ ਬੋਲ
ਸਭ ਗੱਲਾਂ ਵਾਲੇ ਨੇ ਕਿਨੇ ਹੈ ਖਾਲੀ ਥਾਂ ਇਹ ਪਰਨੀ ਗੋਬਿੰਦ ਦਿਆਂ ਲਾਲਾਂ ਦੀ ਦੱਸ ਦਿਓ ਰੀਸ ਕਿਨੇ ਹੈ ਕਰਨੀ ਗੋਬਿੰਦ ਦਿਆਂ ਲਾਲਾਂ ਦੀ ਦੱਸ ਦਿਓ ਰੀਸ ਕਿਨੇ ਹੈ ਕਰਨੀ ਖੇਡਣ ਦੀ ਉਮਰ ਹੀ ਖੇਡਣ ਦੀ ਉਮਰ ਹੀ ਹੱਥ ਵਿੱਚ ਫੜ ਲਈਆਂ ਸ਼ਮਸ਼ੀਰਾਂ ਉਹਨਾਂ ਵੰਡੀਆਂ ਜ਼ਮੀਨਾਂ ਨਾ ਕੌਮ ਦੇ ਦੁੱਖ ਵੰਡ ਲਏ ਚੌਂ ਵੀਰਾਂ ਘਰ ਵੰਡੀਆਂ ਜ਼ਮੀਨਾਂ ਨਾ ਕੌਮ ਦੇ ਦੁੱਖ ਵੰਡ ਲੈ ਚੌਂ ਵੀਰਾਂ ਦੁਖੀ ਇਸੇ ਗੱਲ ਦਾ ਏ ਉਹਨਾਂ ਦੇ ਰਾਹ ਤੇ ਚੱਲ ਨਹੀਂ ਹੋਇਆ ਦੁਖੀ ਇਸੇ ਗੱਲ ਦਾ ਏ ਉਹਨਾਂ ਦੇ ਰਾਹ ਤੇ ਚੱਲ ਨਹੀਂ ਹੋਇਆ ਬੜਾ ਕੱਲਾ ਬਹਿ ਬਹਿ ਕੇ ਹੇਰਾ ਦਾ ਮੈਂਟੂ ਰੋਇਆ ਬੜਾ ਕੱਲਾ ਬਹਿ ਬਹਿ ਕੇ ਹੇਰਾ ਦਾ ਮੈਂਟੂ ਰੋਇਆ ਗੁਰੂ ਦੀ ਸੋਚ ਬਚਾਈ ਨਾ ਸੋਚ ਬਚਾਈ ਨਾ ਗੁਰੂ ਦੀ ਸੋਚ ਬਚਾਈ ਨਾ ਅਸੀਂ ਬਸ ਪੂਜਦੇ ਰਹੇ ਤਸਵੀਰਾਂ ਉਹਨਾਂ ਵੰਡੀਆਂ ਜ਼ਮੀਨਾਂ ਨਾ ਕੌਮ ਦੇ ਦੁੱਖ ਵੰਡ ਲਏ ਚੌਂ ਵੀਰਾਂ ਘਰ ਵੰਡੀਆਂ ਜ਼ਮੀਨਾਂ ਨਾ ਕੌਮ ਦੇ ਦੁੱਖ ਵੰਡ ਲੈ ਚੌਂ ਵੀਰਾਂ ਬਹੁਤ ਖੂਬ ਬਹੁਤ ਖੂਬ ਫੜ ਲਈਆਂ ਸ਼ਮਸ਼ੀਰਾਂ ਉਹਨਾਂ ਵੰਡੀਆਂ ਜ਼ਮੀਨਾਂ ਨਾ ਕੌਮ ਦੇ ਦੁੱਖ ਵੰਡ ਲੈ ਚੌਂ ਵੀਰਾਂ ਉਹਨਾਂ ਵੰਡੀਆਂ ਜ਼ਮੀਨਾਂ ਨਾ ਕੌਮ ਦੇ ਦੁੱਖ ਵੰਡ ਲੈ ਚੌਂ ਵੀਰਾਂ ਘਰ ਵੰਡੀਆਂ ਜ਼ਮੀਨਾਂ ਨਾ ਕੌਮ ਦੇ ਦੁੱਖ ਵੰਡ ਲੈ ਚੌਂ ਵੀਰਾਂ ਅੰਬਰਾਂ ਤੇ ਇੱਕ ਚੰਨ ਹੋ ਧਰਤੀ ਤੇ ਚਾਰ ਚੰਨ ਚੜ ਗਏ ਅੰਬਰਾਂ ਤੇ ਇੱਕ ਚੰਨ ਹੋ ਧਰਤੀ ਤੇ ਚਾਰ ਚੰਨ ਚੜ ਗਏ ਟੱਪੀਆਂ ਉਹ ਜਾਣੀਆਂ ਨਾ ਉਹ ਜਾਣੀਆਂ ਨਾ ਟੱਪੀਆਂ ਉਹ ਜਾਣੀਆਂ ਨਾ ਸੂਰ ਮੇ ਖਿੱਚ ਕੇ ਜੋ ਲਕੀਰਾਂ ਸੋ ਇਹ ਸੀ ਬਹੁਤ ਹੀ ਪਿਆਰਾ ਗੀਤ ਜੋ ਤੁਸੀਂ ਸੁਣ ਰਹੇ ਹੋ punjab2000.com ਤੇ ਸੁਖਸ਼ਿੰਦਰ ਸ਼ਿੰਦਾ ਜੀ ਹੁਣਾਂ ਦਾ ਬਹੁਤ ਹੀ ਪਿਆਰਾ ਗੀਤ ਜੋ ਕਿ 20 ਤਰੀਕ ਨੂੰ ਰਿਲੀਜ਼ ਹੋਇਆ ਵਰਲਡ ਵਾਈਡ ਤੇ ਇਹ ਬਹੁਤ ਹੀ ਪਿਆਰੇ ਬੋਲ ਸਨ ਚਾਰ ਚੰਨ ਗੁਰੂ ਦੇ ਲਾਲ ਤੇ ਬਹੁਤ ਸੋਹਣੇ ਇਹ ਬੋਲ ਨੇ ਭਾਜੀ ਕਿਸ ਤਰ੍ਹਾਂ ਤੁਹਾਡਾ ਇਹ ਮਨ ਚ ਵਿਚਾਰ ਬਣਿਆ ਕਿਉਂਕਿ ਤੁਸੀਂ ਬਹੁਤ ਧਾਰਮਿਕ ਗੀਤ ਪਿਛਲੇ ਸਮੇਂ ਦੇ ਵਿੱਚ ਪੇਸ਼ ਕੀਤੇ ਹਨ ਤੇ ਛੋਟੇ ਸਾਹਿਬਜ਼ਾਦਿਆਂ ਦੇ ਉੱਤੇ ਕਿੱਦਾਂ ਤੁਹਾਡੇ ਮਨ ਚ ਆਇਆ ਹੈਲੋ ਸ਼ਿੰਦਾ ਭਾਜੀ ਹੈਲੋ ਹੈਲੋ
हेलो हेलो, शायद कोई थोड़ी बहुत टेक्निकल प्रॉब्लम चल रही है। लिंक दोबारा कोशिश करते हैं दोबारा। Punjab2000.com ਦੇ ਉੱਤੇ ਦਰਸ਼ਕ ਜਿੰਨੇ ਇਸ ਵੇਲੇ ਜੁੜੇ ਨੇ, ਥੋੜੀ ਜਿਹੀ ਟੈਕਨੀਕਲ ਪ੍ਰੋਬਲਮ ਕਰਕੇ ਥੋੜਾ ਅਸੀਂ ਆਪ ਜੀ ਦੇ ਨਾਲ ਕੋਸ਼ਿਸ਼ ਕਰਦੇ ਹਾਂ ਬਹੁਤ ਹੀ ਜਲਦ ਸੁਖਸ਼ਿੰਦਰ ਸ਼ਿੰਦਾ ਹੋਣਾ ਨੂੰ ਆਪ ਜੀ ਰੂਬਰੂ ਕਰਨ ਦੀ ਕੋਸ਼ਿਸ਼ ਕਰਦੇ ਹਾਂ। हेलो हेलो हाँ जी पाजी, वाहिगुरु। हाँ जी, माफी चाहते, ये टेक्निकल थोड़ा जहा हों, यही कोई गल नहीं, स्वाद है टेक्निक लाइव का। लाइव का फिर पता होंगे ना कि जो लाइव कोई प्रोग्राम चलता, तो टेक्निकल ओदे विच इश्यूज वो का टेक्निकल है थोड़ा जी। बहुत, सो ते कोई गल इसलिए नहीं, तीन थोड़ी दिन साहब तक ऐसा हो जाता चले ते मैं उस तो जी। गीत दे बारे दस रहा सीगा भी लिखिया मेंटू हेरां दा जिन्हां ने ये लिखे है बोल, ते उन्हां ने मैनू बहुत गीत खूब, भेजा सीगा ते मगर ही उन्हां ने 20-25 गीत होर भेजे सीगे। ओदे विच कुछ भंगड़े वाले सोंग सीगे, कुछ फोक सोंग, कुछ रोमांटिक सोंग। ते गीत भेज के उन्हां ने फिर वॉइस नोट भेजी, कहिंदा भाजी बाकी दे गीत भावें जिस भावें रह नहीं दियो, ते मेरी एक तमन्ना भी है गीत जरा चार चंद गुरु दे लाल। मैं कहा मेंटू साहब ये गीत तुसीं बहुत ही दिल नूं छूण वाले बोल लिखे है, ते सतगुरु कृपा करने रिकॉर्ड करांगे। ते ये फिर गीत रेवोल्यूशन रिकॉर्ड्स में बहुत धन्यवादी हाँ ते दशमेश दरबार सरी दे विच। हाँ जी बैंस साहब थोड़ा भी बहुत मैं धन्यवाद हाँ। ते उन्होंने अप्रोच किया भी गीत करना, ते मैं तो एक गीत तैयार मतलब करना ही सगा, ते सतगुरु का चलो हुक्म होया ते उन्होंने हथी होना सगा सरी दरबार का मैं बहुत धन्यवादी हाँ। ते रेवोल्यूशन रिकॉर्ड्स जो धार्मिक गीतों प्रमोट करते हैं ते संगरां दी आवाज़ां रिकॉर्ड करते हैं ते संगरां ताईं पहुंचाते हैं, सो बहुत वड्डी गल है ते वो वधाई दे पात्र ने। बहुत बहुत खूब, ये बहुत सोहना उपराला। उन्हों का भी रेवोल्यूशन रिकॉर्ड्स बहुत ते गुरद्वारा श्री गुरु दशमेश साहिब जी जिहड़ा बिल्कुल सरी वैंकूवर विखे है, ये थोड़ा जिहड़ा आपसूची मेल है, परमात्मा इसे तरह बनाई रखे, क्योंकि सतगुरु कृपा मकसद करन। एक, कोशिश एक, ते बहुत सोहना उपराला। तो जेडे क्योंकि बैंस गीत साहब हैं अजकल जिहड़े कंपनीज है ना कोई इंटरेस्ट नहीं हुंदा धार्मिक, माफ करना किसी नूं, उन्हां नूं जी, हुंदा भंगड़े वाले गीत कढ़ो ते चार प्रोग्राम इहनूं लगन ते सानूं भी पैसे लोकी करना ना। लेकिन ये बिल्कुल आ कि असीं आपां गुरु साहब ने जो साडे वास्ते कीता सी ते नाम मात्र आ, कुछ उन्हां दा देन दे ही नहीं सकदे भावें किन्ने बिल्कुल जन्म असीं लै लईए। ते सतगुरु दा बिल्कुल जो कृपा कीती आ से कुछ अपने इंडिविजुअली भी होनी चाहिए आ पे असी जो सच है ते सच दे रस्ते चली सकी। सो मैं हमेशा कोशिश की है कि कोई भी जो समागम या गुरपुरब या कोई चीज पेश की जाए श्रोतियां नूं भावें वीडियो राही भावें साजां ते गा के, ते ये मालिक की कृपा भी लोकी प्यार बहुत करते हैं। ते गुरु साहब की जो महिमा आप गाने हैं तो और जो आनंद आता वो सतगुरु जानता। हाँ जी ओ, भी सुकून है, हाँ सुकून है, सुकून है जिहड़ा। पर ये भी बहुत वड्डी चीज है भाजी, क्योंकि तुसी अपने एक दसवंध है, मैं कहांगा एक किस्म का, कि जो तुसी गीत धार्मिक गीत तैयार करते हैं, जब तुसी अपने बोलां ते परमात्मा ने थानू बहुत सुरीली आवाज बख्शी है, वाहिगुरु ते ओदे जरिए तुसी अपना एक किस्म का एक दसवंध कढ़दे हो कि तुसी गुरु साहब दे प्रति उन्हां दी उस्तत, उन्हां दी वडियाई, उन्हां दे जो इतिहास है सिक्खी का, उन्होंने तुसी जागरूक करते, तुसी उन्होंने अवेयरनेस लियाउंदे आ, विच मैं इस चीज दे विच बहुत महसूस करना कि बहुत कमी ही आ, क्योंकि जे सोचा जावे कि जेडे तुसी बोल इस गीत दे बहुत बहुत डूंगे है, तो जो असलियत जो सच्चाई है इस वेले घरों घरी ओही हाँ है।
ਇਸੀ ਤਸਵੀਰਾਂ ਪੂਜਦੇ ਰਹਿ ਗਏ। ਹਾਂ ਇਹ ਜਿਹੜੀ ਆਪਣਾ ਪ੍ਰੈਕਟੀਕਲ ਬੈਂਸ ਸਾਹਿਬ ਇੱਥੇ ਗੱਲ ਸੱਚਾਈ ਆ, ਗੁਰੂ ਦੀ ਸੋਚ ਬਚਾਈ ਨਾ ਅਸੀਂ ਬਸ ਪੂਜਦੇ ਰਹੇ ਤਸਵੀਰਾਂ। ਓਹੋ ਹੋ ਹੋ ਵਾਹ ਵਾਹ ਇਹ ਕੈਸੀ ਲਾਈਨ ਹੈ ਮਿੰਟੂ ਜੀ ਨੇ ਲਿਖੀ ਇੱਥੇ, ਸੱਚਾਈ ਦੀ ਸਹੀ ਗੱਲ ਪਰ ਜਿਹੜੀ ਆ। ਅਸਲੀ ਇਹ ਅਸਲੀ ਹਾਂ ਇਹ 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 ਬਹੁਤ ਦਿਲ ਨੂੰ ਇਹ ਜੇ ਆਪਾਂ ਇਸ ਧਾਰਮਿਕ ਗੀਤ ਦੇ ਵਿੱਚ ਇਸ ਇਸ ਲਾਈਨ ਨੂੰ ਵੀ ਇੱਕ ਇਹੀ ਇੱਕ ਲਾਈਨ ਲੈ ਲਈਏ, ਸਹੀ ਗੱਲ ਹੈ ਕਰੀਏ ਬਿਲਕੁਲ। ਤੇ ਇੱਕ ਹੀ ਲਾਈਨ ਇਹ ਵੈਸਾ ਇਦਾਂ ਹੁੰਦਾ ਮੈਸੇਜ ਖਾਸ ਹੁੰਦਾ ਮੇਰਾ ਧਾਰਮਿਕ ਗੀਤਾਂ ਯੰਗਸਟਰਾਂ ਵਾਸਤੇ, ਕੋਈ ਜਿਹੜੇ ਮੇਰੇ ਵੀ ਬੱਚੇ ਹੈ ਗਾਂ ਅਗਲੀ ਜਨਰੇਸ਼ਨ, ਤੇ ਕੋਈ ਵੀ ਇੱਕ ਵੀ ਮੈਸੇਜ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਆਹ ਲਾਈਨ ਵੀ ਗੁਰੂ ਦੀ ਸੋਚ ਬਚਾਈ ਨਾ ਸੀ ਬਸ ਪੂਜ ਰਹੇ ਤਸਵੀਰਾਂ, ਜਾਂ ਉਹਨਾਂ ਵੰਡੀਆਂ ਜ਼ਮੀਨਾਂ ਨਾਲ ਕੌਮ ਦੇ ਦੁੱਖ ਵੰਡ ਰਹੇ, ਕੋਈ ਵੀ ਇੱਕ ਲਾਈਨ ਵੀ ਉਹਨਾਂ ਦੇ ਸਮਝ ਆ ਗਈ ਨਾ, ਤੇ ਮੈਂ ਕਹਾਂਗਾ ਵੀ ਬਹੁਤ ਵੱਡੀ ਗੱਲ ਹੈ, ਪ੍ਰਾਪਤੀ ਆ ਮੇਰੇ ਵਾਸਤੇ ਤੇ ਸਭ ਵਾਸਤੇ। ਤੇ ਇਸੇ ਤਰ੍ਹਾਂ ਜਿਹੜਾ ਟਰੂ ਰੂਟਸ ਮੇਰੇ ਹੈਰੀ ਭਾਜੀ ਨੇ ਵੀਡੀਓ ਬਣਾਈ ਇਹ, ਉਹਦਾ ਵੀ ਮਕਸਦ ਸੀਗਾ ਵੀ ਯੰਗਸਟਰਾਂ ਨੂੰ, ਕਿਉਂਕਿ ਆਪਾਂ ਇਹ ਜੇ ਵੀਡੀਓ ਇਸ ਤਰ੍ਹਾਂ ਵੀ ਸ਼ੂਟ ਹੋ ਸਕਦੀ ਹੈ ਨਾ ਵੀ ਗੁਰਦੁਆਰੇ ਦੇ ਸਾਹਮਣੇ ਆਪਾਂ ਜਾਂ ਅੰਦਰ ਦਰਬਾਰ ਦੇ ਵਿੱਚ ਆਪਾਂ ਗਾ ਰਹੇ ਹਾਂ, ਲੇਕਿਨ ਉਹ ਮੈਸੇਜ ਯੰਗਸਟਰਾਂ ਦਾ ਹੀ ਮੁਸ਼ਕਿਲ ਹੈ ਪਹੁੰਚਾਉਣਾ ਜੀ, ਕਿਉਂਕਿ ਉਹਨੂੰ ਕਿਸੇ ਸਟੋਰੀ ਤਾਈਂ ਜਾਂ ਕਿਸੇ ਵਿਜੂਅਲੀ ਉਹਨੂੰ ਦਿਖਾਉਣਾ ਪੈਣਾ। ਸੋ ਇਹਦੇ ਵਿੱਚ ਦੋ ਮੁੱਦੇ ਜਿਹੜੇ ਖਾਸ ਹੈਰੀ ਭਾਜੀ ਨੇ ਟਰੂ ਰੂਟਸ ਵਾਲੇ ਨੇ, ਇੱਕ ਬੁਲੀਇੰਗ ਬਹੁਤ ਵੱਡਾ ਇਸ਼ੂ ਇਸ ਵੇਲੇ ਸਕੂਲਾਂ ਦੇ ਵਿੱਚ, ਠੀਕ ਹੈ, ਉਹ ਵੀ ਉਹਨੂੰ ਦਿਖਾਇਆ ਬਿਲਕੁਲ, ਤੇ ਜਿਹੜਾ ਡੋਮੈਸਟਿਕ ਵਾਇਲੈਂਸ ਘਰਾਂ ਦੇ ਵਿੱਚ ਜੋ ਹੁੰਦਾ ਆ ਪਰਿਵਾਰਾਂ ਦੇ ਵਿੱਚ, ਹੈ ਨਾ। ਸੋ ਇਹ ਚੀਜ਼ ਨੂੰ ਲੈ ਕੇ ਉਹਨਾਂ ਬੜਾ ਅੱਛਾ ਉਹਨਾਂ ਨੇ ਐਕਸਪ੍ਰੈਸ ਕੀਤਾ ਉਹ ਜਜ਼ਬਾਤ, ਗੀਤ ਦੇ ਜਜ਼ਬਾਤ, ਹੈ ਨਾ। ਉਹ ਲੜਕਿਆਂ ਨੇ ਬਹੁਤ ਵਧੀਆ ਐਕਟਿੰਗ ਕੀਤੀ ਹੈ ਬੱਚਿਆਂ ਨੇ, ਤੇ ਉਹ ਗੱਤਕਾ ਟੀਮ ਵੀ ਗੁਰਮਤ ਜਿਹੜੇ ਸਰੀ ਦਰਬਾਰ ਚੋਂ ਬੱਚਿਆਂ ਨੇ ਗੱਤਕਾ ਜਾਂ ਸੰਗੀਤ ਵੀ ਸਿੱਖ ਰਹੇ ਆ, ਤੇ ਉਹ ਵੀ ਵਿੱਚ ਵੀਡੀਓ 'ਚ ਸ਼ਾਮਿਲ ਹੋਏ, ਤੇ ਬਹੁਤ ਮਨ ਖੁਸ਼ ਹੋਇਆ ਵੇਖ ਕੇ ਫਾਈਨਲ ਜਿਹੜਾ ਪ੍ਰੋਡਕਟ। ਜਿਨ੍ਹਾਂ ਨੇ ਹਜੇ ਤੱਕ ਇਹ ਧਾਰਮਿਕ ਗੀਤ ਨਹੀਂ ਦੇਖਿਆ ਜ਼ਰੂਰ ਦੇਖੋ, ਜਿੰਨਾ ਵੀ ਤੁਸੀਂ ਸ਼ੇਅਰ ਕਰ ਸਕਦੇ ਸ਼ੇਅਰ ਕਰੋ, ਕਿਉਂਕਿ ਇਹ ਧਾਰਮਿਕ ਗੀਤ ਦੇ ਵਿੱਚ ਬਹੁਤ ਸਿੱਖਣ ਨੂੰ ਮਿਲਦਾ ਬਹੁਤ ਜ਼ਿਆਦਾ। ਐਂਡ ਸੋ ਟਰੂ ਟੂਡੇਜ਼ ਇਨ ਟੂਡੇਜ਼ ਡੇ ਔਨ ਹਾਉ ਵੀ ਆਰ ਪ੍ਰੈਕਟਿਸਿੰਗ ਆਰ ਓਨ ਲਾਈਵਸ, ਵੀ ਟੂ ਬਿਜ਼ੀ ਇਨ ਆਰ ਫੋਰਮੈਲਿਟੀਜ਼ ਇਨ ਆਰ ਮਟੀਰੀਅਲਿਸਟਿਕ ਵਰਲਡ। ਐਂਡ ਜਿਸ ਤਰ੍ਹਾਂ ਭਾਜੀ ਹੁਣਾਂ ਦਾ ਜ਼ਿਕਰ ਕੀਤਾ ਕਿ ਵੀ ਇਹਦੇ ਵਿੱਚ ਜਿਹੜੇ ਕੁਝ ਹੀ ਇੱਕ ਲੈਨ ਲੈ ਲਓ, ਅਸੀਂ ਉਸ ਲੈਨ ਦੇ ਉੱਤੇ ਵੀ ਅਸੀਂ ਜਿੱਦਾਂ ਜ਼ਮੀਨਾਂ ਦੀ ਗੱਲ ਕੀਤੀ ਬਿਲਕੁਲ ਸਹੀ ਕਰ ਲਿਆ, ਅਸੀਂ ਇੱਕ ਦੋ ਨਾਲ ਜ਼ਮੀਨਾਂ ਕਰਕੇ ਸਾਡੇ ਤੋਂ ਇੱਕ ਦੋ ਤੋਂ ਅਸੀਂ ਬੋਲਣ ਤੋਂ ਵੀ ਸਹੀ ਗੱਲ ਹੈ। ਐਂਡ ਇਹ ਗੁਰੂ ਸਾਹਿਬ ਦੇ ਲਾਲਾ ਨੇ ਏਡੀ ਵੱਡੀ ਸ਼ਹਾਦਤ, ਏਡੀ ਵੱਡੀ ਕੁਰਬਾਨੀ, ਤੇ ਬਹੁਤ ਨਾਲ ਇੰਨੀ ਛੋਟੀ ਉਮਰ ਤੇ ਐਂਡ ਜਿਹੜਾ ਕਨਸੈਪਟ ਨਹੀਂ ਸਕਦੇ ਸਾਹਿਬ, ਤੇ ਜਿਹੜਾ ਕੌਮ ਦੇ ਦੁੱਖ ਵੰਡ ਲਏ ਚੌਂ ਵੀਰਾ, ਕੌਮ ਦੇ ਦੁੱਖ ਵੰਡ ਲਏ ਐਸੇ, ਓ ਹੋ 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 ਯਾ ਇਟਸ ਬਹੁਤ ਦਿਲ ਨੂੰ ਛੂਹਣ ਵਾਲੀ। ਪਰ ਜਿਹੜੀ ਵੀਡੀਓ ਦਾ ਕਨਸੈਪਟ ਵੀ ਬਹੁਤ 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 ਵਧੀਆ, ਕਿਉਂਕਿ ਹੈਰੀ ਭਾਜੀ ਉਹਨਾਂ ਨੂੰ ਟਰੂ ਰੂਟਸ ਉਹਨਾਂ ਨੂੰ ਸਲੂਟ ਹੈ ਉਹਨਾਂ ਦੇ ਕੰਮ ਤੇ, ਸ਼ਾਬਾਸ਼ ਉਹਨਾਂ ਦੇ ਕੰਮ ਤੇ, ਕਿਉਂਕਿ ਉਹਨਾਂ ਨੇ ਬਹੁਤ ਬਹੁਤ ਮਿਹਨਤ ਕੀਤੀ ਟੋਨੀ ਸਾਹਿਬ, ਹੈਰੀ ਜੀ ਨੇ ਬਹੁਤ ਮਿਹਨਤ ਕੀਤੀ ਇੱਥੇ, ਮੈਨੂੰ ਪੁੱਛ ਪੁੱਛ ਕੇ ਭਾਜੀ ਮੈਂ ਇਸ ਤਰ੍ਹਾਂ ਕਰ ਰਿਹਾ ਇੱਦਾਂ, ਤੇ ਬਹੁਤ ਮਿਹਨਤ ਕੀਤੀ ਹੁਣ, ਕਿਉਂਕਿ ਕ੍ਰੀਏਟਿਵ ਬੰਦੇ ਆ, ਤੇ ਉਹਦਾ ਵੀ ਸੀਗਾ ਵੀ ਇਸ ਵੀ ਕੁਛ ਮੈਂ ਡਿਫਰੈਂਟ ਕਰਨਾ, ਤੇ ਜਿਹਨਾਂ ਨੇ ਵੀ ਦੇਖੀ ਹੈ ਵੀਡੀਓ ਬਹੁਤ ਸਲਾਹ ਰਹੇ, ਬੱਚੇ ਬਹੁਤ ਦੇਖ ਰਹੇ ਆ, ਇਹੀ ਆ ਮੈਸੇਜ ਵੀ ਬੱਚੇ ਦੇਖਣ ਤੇ ਉਹਨਾਂ ਤੋਂ ਕੁਛ ਮੈਸੇਜ ਮਿਲਣ, ਕਿਉਂਕਿ ਦੇਖੋ ਜਿਹੜੇ ਇੰਡੀਆ ਦੇ ਜੰਮ ਪਲ ਆ ਉਹਨਾਂ ਤੋਂ ਸਭ ਕੁਛ ਪਤਾ ਆ ਜਿਹੜੇ ਇੰਡੀਆ ਤੋਂ ਆਇਆ, ਠੀਕ ਨੀ, ਲੇਕਿਨ ਅੱਜ ਕੱਲ ਬਹੁਤ ਦੁੱਖ ਵਾਲੀ ਗੱਲ ਹੈ ਵੀ ਜਿਹੜੇ ਇੰਡੀਆ ਦੇ ਵੀ ਜਿਹੜੇ ਬੱਚੇ ਆ ਰਹੇ ਆ ਨਾ, ਤੇ ਮਾਫ਼ ਕਰਨਾ ਉਹਨਾਂ ਨੂੰ ਕੋਈ ਜ਼ਿਆਦਾ ਗਿਆਨ ਨਹੀਂ, ਜਾਂ ਪੰਜ ਪਿਆਰਾਂ ਦੇ ਨਾਂ ਜਾਂ ਦਸਾਂ ਗੁਰੂਆਂ ਦੇ ਨਾਂ ਤੁਸੀਂ ਪੁੱਛ ਲਓ, ਕੁਝ ਹੀ ਆ ਵਿੱਚੋਂ ਜਿਹੜੇ, ਨਹੀਂ ਤੇ ਫਿਰ ਆਮ ਉਹ ਕਹਿਣਗੇ ਸੋਰੀ। ਹਾਂਜੀ ਬੜੀ ਦੁੱਖ ਵਾਲੀ ਗੱਲ ਹੈ, ਤੇ ਲੇਕਿਨ ਕਈ ਬੱਚੇ ਇੱਥੇ ਗੁਰਸਿੱਖੀ, ਹਾਂਜੀ ਸੋਰੀ, ਨਹੀਂ ਨਹੀਂ ਸੋਰੀ ਮਾਫ ਕਰਨਾ, ਮੈਂ ਕਿਹਾ ਕਈ ਬੱਚੇ ਇੱਥੇ ਦੇ ਜੰਮ ਪਲ ਹੋ ਕੇ ਉਹ ਇੰਟਰਨੈਟ ਤੋਂ ਐਸਾ ਸਿੱਖ ਰਹੇ ਆ ਸਿੱਖਿਜ਼ਮ ਬਾਰੇ, ਹਿਸਟਰੀ ਬਾਰੇ, ਵੀ ਕੀ ਹੋਇਆ, ਇੰਗਲਿਸ਼ ਦੇ ਵਿੱਚ ਸਾਰਾ ਕੁਝ ਅਵੇਲੇਬਲ ਹੈ ਨੈਟ ਤੇ, ਹੈਨਾ ਬਿਲਕੁਲ ਯਾ, ਤੇ ਬੰਦੇ ਦੀ ਇਹੀ ਕੋਈ ਕੁਝ ਕਿਸੇ ਤੋਂ ਸੁਣਨਾ ਨਹੀਂ ਚਾਹੁੰਦਾ। ਹਾਂਜੀ ਜੇ ਤੁਸੀਂ ਕਿਸੇ ਨੂੰ ਬੱਚੇ ਨੂੰ ਬਿਠਾ ਕੇ ਲੈਕਚਰ ਕਰੋ ਜਾਂ ਉਹਨੂੰ ਸਮਝਾਓ, ਉਹ ਬਿਲਕੁਲ ਨਹੀਂ ਸੁਣਨਾ ਚਾਹੁੰਦਾ ਜਾਂ ਸਮਝਣ ਦੀ, ਕਿਉਂਕਿ ਜ਼ਮਾਨਾ ਹੋ ਗਿਆ ਦੇ ਕੈਨ ਲਰਨ ਫॉर ਥੈਮਸੈਲਵਸ। ਪਰ ਸਾਡਾ ਬੱਚੇ, ਮੈਂ ਕਿਹਾ ਮੈਂ ਇੱਦਾਂ ਦੇ ਦੇਖੇ ਬੱਚੇ ਉਹ ਆਪਣੇ ਮਾਪੇ ਨੂੰ ਦੱਸ ਰਹੇ ਪਿਆ, ਆ ਤੁਹਾਨੂੰ ਪਤਾ ਆ ਚੀਜ਼ ਇੱਦਾਂ ਸੀਗੀ, ਆ ਚੀਜ਼ ਇੱਦਾਂ ਸੀਗੀ, ਓ ਹੋ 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 ਬਿਲਕੁਲ ਬਿਲਕੁਲ। ਹਾਂਜੀ ਪਰ ਆਪਣਾ ਸਿੱਖ ਹੋਣ ਦੇ ਨਾਂ ਤੇ ਸਾਡਾ ਫਰਜ਼ ਬਣਦਾ ਕਿ ਆਪਾਂ ਬੱਚਿਆਂ ਨੂੰ ਕੋਸ਼ਿਸ਼ ਕਰੀਏ ਕਿ ਵੱਧ ਤੋਂ ਵੱਧ ਆਪਣੇ ਧਰਮ ਨਾਲ, ਆਪਣੇ ਹਿਸਟਰੀ ਨਾਲ, ਤੇ ਖਾਸ ਕਰ ਜਦੋਂ ਦਸੰਬਰ ਦਾ ਮਹੀਨਾ ਹੁੰਦਾ ਜੀ ਸੱਦ ਕੇ, ਕ੍ਰਿਸਮਸ ਵੀ ਇੱਕ ਤਿਉਹਾਰ ਆ, ਯੂ ਨੋ ਜੀਸਸ ਕ੍ਰਾਈਸਟ ਦਾ ਜਨਮ ਆ, ਤੇ ਪੂਰੀ ਦੁਨੀਆ ਦੇ ਵਿੱਚ ਮਨਾਉਂਦੇ ਆ, ਮਨਾਉਂਦੇ ਆ, ਬਟ
ਜਿਹੜੀ ਆਪਣਾ ਇਤਿਹਾਸ ਆ, ਆਪਣਾ ਵਿਰਸਾ, ਆਪਣਾ ਜੋ ਸਿੱਖ ਇਤਿਹਾਸ ਦੇ ਵਿੱਚ ਜੋ ਇਸ ਮਹੀਨੇ ਦੇ ਵਿੱਚ ਓਏ ਹੋਏ ਲਾਸਟ ਹੋਏ 20 ਤਰੀਕ ਤੋਂ ਲੈ ਕੇ 26 ਤਰੀਕ ਤੱਕ ਤੱਕ ਬਹੁਤ ਜ਼ਰੂਰੀ ਆ, ਬਹੁਤ ਅਹਿਮੀਅਤ ਰੱਖਦਾ ਹੈ, ਤੇ ਉਹਦੇ ਵਿੱਚ ਜ਼ਰੂਰ ਇਹਦੇ ਬਾਰੇ ਖੋਜ ਕਰੋ। ਐਂਡ ਇਟਸ ਵੈਰੀ ਇੰਪੋਰਟੈਂਟ, ਸਾਡਾ ਤਾਂ ਇੱਕ ਅਸੀਂ ਕੋਸ਼ਿਸ਼ ਅਸੀਂ ਹੋਕਾ ਦੇ ਸਕਦੇ ਹਾਂ, ਬਾਕੀ ਇੰਡੀਵਿਜੁਅਲੀ ਐਜ਼ ਅ ਪੇਰੈਂਟ ਮੈਂ ਤਾਂ ਬੇਨਤੀ ਕਰਦਾ ਹਾਂ ਕਿ ਘਰ ਦੇ ਵਿੱਚ ਤੁਸੀਂ ਖੁਦ, ਆਪਾਂ ਬਹੁਤ ਸੀਧੀ ਉਂਗਲਾਂ ਚੱਕ ਲੈਂਦੇ ਹਾਂ ਗੁਰੂ ਘਰਾਂ ਨੂੰ ਕਿ ਵੀ ਗੁਰੂ ਘਰ ਦੇ ਵਿੱਚ ਆਹ ਨਹੀਂ ਕਰਦੇ, ਉਹ ਨਹੀਂ ਕਰਦੇ ਤੇ ਜੋ ਨਹੀਂ ਕਰਦੇ, ਪਰ ਮਾਫ਼ ਕਰਨਾ ਗੁਰੂ ਘਰ ਦੇ ਵਿੱਚ ਜੇ ਤੁਸੀਂ ਜਾਂਦੇ ਵੀ ਤਾਂ ਆਪਾਂ ਜਾਂਦੇ ਅੱਧੇ ਘੰਟੇ ਲਈ, ਘੰਟੇ ਲਈ ਜਾਂ 10 ਮਿੰਟ ਲਈ ਜਾਂ ਪ੍ਰਸ਼ਾਦਾ ਛੱਕ ਕੇ ਘਰਾਂ ਨੂੰ ਆ ਜਾਂਦੇ, ਅਸੀਂ ਓਨੇ ਕੁ ਤੱਕ ਸੀਮਤ ਰੱਖਦੇ ਹਾਂ। ਪਰ ਕੋਸ਼ਿਸ਼ ਕਰੀਏ ਕਿ ਆਪਾਂ ਘਰਾਂ ਦੇ ਵਿੱਚ ਬੱਚਿਆਂ ਨੂੰ ਘਰੋਂ ਹੀ, ਸਾਡਾ ਮਾਪਿਆਂ ਦਾ, ਹਰ ਮਾਪਿਆਂ ਦਾ ਫਰਜ਼ ਬਣਦਾ ਕਿ ਆਪਾਂ ਕੋਸ਼ਿਸ਼ ਕਰੀਏ ਕਿ ਵੀ ਸਿੱਖੀ ਨਾਲ ਆਪ ਖੁਦ ਜੋੜੀਏ। ਐਂਡ ਮੋਰ ਇੰਪੋਰਟੈਂਟ ਲਈ ਪੰਜਾਬੀ ਮਾਂ ਬੋਲੀ ਤੇ ਆਪਾਂ ਜ਼ਰੂਰ ਇਹ ਮਤਲਬ ਆਪਣਾ ਬੋਲਣਾ ਬਰਕਰਾਰ ਰੱਖਣਾ ਚਾਹੀਦਾ। ਫੀਲ ਪ੍ਰਾਊਡ ਐਂਡ ਫੀਲ ਟੇਕ ਪ੍ਰਾਈਡ ਐਂਡ ਫੀਲ ਪ੍ਰਾਊਡ ਇਨ ਸਪੀਕਿੰਗ ਯੂਰ ਮਦਰ ਟੰਗ। ਵਾਓ, ਵੈਲ ਸੈਡ। ਕਿਉਂਕਿ ਮੈਂ ਬੱਚਿਆਂ ਨੂੰ ਅਕਸਰ ਕਹਿੰਦਾ ਨਾ, ਮੇਰੇ ਆਪਣੇ ਲਈ ਹੋਰ ਵੀ ਤੁਸੀਂ ਕੀ ਆ, ਉਹ ਕਹਿੰਦੇ ਸੀ ਇੰਗਲਿਸ਼, ਮੈਂ ਕਿਹਾ ਇੰਗਲਿਸ਼ ਨਹੀਂ, ਨਾ ਨੇ ਤੁਹਾਨੂੰ ਐਕਸੈਪਟ ਕਰਨਾ, ਤੁਸੀਂ ਪੀ ਹੈ ਪਿੱਛੇ ਕੀ ਆ, ਐਨਸੈਸਟਰ ਤੁਹਾਡੇ ਕਿੱਥੇ ਆ, ਜੋ ਪੰਜਾਬੀ ਆ, ਠੀਕ ਹੈ ਨਾ, ਤੇ ਤੁਹਾਨੂੰ ਆਪਣੇ ਪੰਜਾਬੀ ਰੂਟਸ ਦਾ ਨਹੀਂ ਪਤਾ, ਫਿਰ ਗੋਰਿਆਂ ਨੇ ਤੁਸੀਂ ਇੰਗਲਿਸ਼ ਸਰੋ ਕਿ ਅਸੀਂ ਉਹਨੂੰ ਕਹਿਣਾ ਮੈਂ ਇੰਗਲਿਸ਼ ਹੈ, ਕਹਿਣਾ ਨਹੀਂ ਤੂੰ ਤਾਂ ਇੰਡੀਅਨ ਆ, ਵੀ ਗਾੜੀ ਤੈਨੂੰ ਪਤਾ ਨਹੀਂ ਵੀ ਮੈਂ ਕਿੱਥੋਂ ਆਇਆ, ਉਹਨਾਂ ਨੇ ਕਿਹਾ ਕਰਨਾ ਵੀ ਅਸੀਂ ਇੰਟਰਨੈਟ ਤੇ ਲਿਖਿਆ ਵੇ, ਮੈਂ ਮੈਨੂੰ ਪਤਾ ਪਰ ਮੈਂ ਇੰਟਰਨੈਟ ਤੇ ਲਿਖਿਆ ਵੇ ਕਿੱਥੋਂ ਆ ਮੈਂ, ਹਾਂਜੀ। ਸੋ ਇਹ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਭ ਰਲ ਮਿਲ ਕੇ ਇਸੇ ਟੀਮ ਵਰਕ ਹੁੰਦਾ, ਇੱਕ ਟੋਨੀ ਸਾਹਿਬ ਇੱਕ, ਤੇ ਅਸੀਂ ਕੋਸ਼ਿਸ਼ ਕੀਤੀ ਕਈ ਗੀਤਾਂ ਦੇ ਵਿੱਚ, ਜਿਸ ਤਰ੍ਹਾਂ ਵੀ ਸੌਖੀ ਨਹੀਂ ਮਿਲ ਗਈ ਤੈਨੂੰ ਇਹ ਪਗੜੀ ਸਰਦਾਰ ਆ, ਉਹਦੇ ਵਿੱਚੋਂ ਉਹ ਅੰਗਰੇਜ਼ ਆ ਤੇ ਉਹ ਪੱਗ ਲੈ ਕੇ ਆਉਂਦਾ ਐਂਡ ਤੇ ਗੀਤ ਤੇ, ਸ਼ਾਇਦ ਤੁਸੀਂ ਦੇਖਿਆ ਹੋਣਾ, ਤੇ ਉਹ ਕਹਿੰਦਾ ਆਈ ਅੰਡਰਸਟੈਂਡ ਨਾਓ, ਪਹਿਲਾਂ ਉਹਨੂੰ ਕਹਿ ਰਿਹਾ ਵੀ ਤੂੰ ਟੋਪੀ ਪਾ ਯਾਰ ਆ ਕੀ ਤੂੰ, ਹਾਂਜੀ, ਜਾਂ ਫਿਰ ਦਿਲ ਰੋਂਦਾ ਤੇ ਅੱਖੀਆਂ ਚੋਂ ਆ ਜੇ ਨੀਰ ਸ਼ਹਿਨਸ਼ਾਹ, ਜਦ ਮੈਂ ਵੇਖਾਂ ਤੇਰੇ ਬੱਚਿਆਂ ਦੀ ਤਸਵੀਰ ਸ਼ਹਿਨਸ਼ਾਹ, ਹੋ ਹੋ ਹੋ, ਹਾਂਜੀ। ਕੋਸ਼ਿਸ਼ ਕੀਤੀ ਹੈ ਯਾਰ ਮੈਂ ਉੱਥੋਂ ਦਾ ਜਿੱਥੇ ਜੰਮਿਆ ਭਗਤ ਸਰਦਾਰ, ਲੋਕਾਂ ਨੇ ਅਪਰੀਸ਼ੀਏਟ ਕੀਤੇ ਬੱਚਿਆਂ ਨੇ, ਖਾਸ ਕਰਕੇ ਮੇਨ ਮਕਸਦ ਇਹਦੇ ਬੱਚਿਆਂ ਤੱਕ ਮੈਸੇਜ ਪਹੁੰਚ ਜਾਵੇ। ਸੋ ਇਸੇ ਤਰ੍ਹਾਂ ਇਸ ਗੀਤ ਦੇ ਵਿੱਚ ਕੋਸ਼ਿਸ਼ ਕੀਤੀ ਸਾਰੀ ਟੀਮ ਨੇ, ਜਿੱਦਾਂ ਤੁਸੀਂ ਦੱਸਿਆ ਰੈਵੋਲੂਸ਼ਨ ਰੈਕੋਰਡਸ, ਦਸ਼ਮੇਸ਼ ਦਰਬਾਰ ਸਰੀ ਦੇ ਵਿੱਚ, ਤੇ ਹੈਰੀ ਭਾਜੀ ਟਰੂ ਰੂਟ ਸਾਰੇ, ਤੁਸੀਂ ਵੀ ਬੈਂਸ ਸਾਹਿਬ ਤੇ ਪੰਜਾਬ 2000 ਰਲ ਮਿਲ ਕੇ, ਬਸ ਇਹੀ ਹੈ ਮੈਸੇਜ ਆਪਾਂ ਦੇਣਾ, ਇਹਦੇ 'ਚ ਕੋਈ ਇੱਦਾਂ ਨਹੀਂ ਵੀ ਕੋਈ ਮਨੀ ਕਿਸੇ ਨੇ ਬਣਾਉਣਾ, ਇਹ ਤੇ ਬਸ ਗੁਰੂ ਦਾ ਸੰਦੇਸ਼ ਹੈ, ਜਿੰਨਾ ਵੰਡ ਸਕੀਏ ਤੇ ਵੰਡੀਏ ਦੁਨੀਆਂ ਦੇ ਵਿੱਚ। ਬਿਲਕੁਲ, ਤੇ ਆਪਾਂ ਇਹੀ ਕੋਸ਼ਿਸ਼ ਦਾ ਉਪਰਾਲਾ ਰੱਖ ਕਰੀਏ ਕਿ ਵੀ ਵੱਧ ਤੋਂ ਵੱਧ ਗੀਤ ਨੂੰ ਦੇਖੋ, ਸੁਣੋ, ਸ਼ੇਅਰ ਕਰੋ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਤੇ ਮੀਡੀਆ ਪਲੈਟਫਾਰਮ ਦੇ ਵਿੱਚ। ਹਰ ਇਨਸਾਨ ਕੋ ਤਕਰੀਬਨ ਮੈਂ ਕਹਾਂਗਾ ਕਿ ਫੇਸਬੁੱਕ ਦੇ ਉੱਤੇ ਆਈਡੀਆਂ ਬੜੀਆਂ ਹੁੰਦੀਆਂ, ਤੁਸੀਂ ਸ਼ੇਅਰ ਕਰੋ, ਕਿਉਂਕਿ ਜਿਹੜੀ ਚੰਗੀ ਚੀਜ਼ ਆ ਅਸੀਂ ਬਹੁਤ ਘੱਟ ਸ਼ੇਅਰ ਕਰਦੇ ਹਾਂ, ਬਿਲਕੁਲ, ਕਿਸੇ ਤੇ ਕੋਈ ਕਿਰਤ ਪਰੰਤੂ ਕਰਨਾ ਹੁੰਦਾ ਉਹ ਬੜੇ ਚਾਵਾਂ ਨਾਲ ਅਸੀਂ ਕਰਦੇ ਹਾਂ, ਉਹ ਵਾਇਰਲ ਹੋ ਜਾਂਦੀ, ਮੈਂ ਕਿਹਾ ਰਾਤੋਂ ਰਾਤ ਵਾਇਰਲ ਹੋ ਜਾਂਦੀ, ਹਾਂਜੀ। ਲੇਕਿਨ ਜਿਹੜੀ ਕੋਈ ਅਸਲੀਅਤ ਚੀਜ਼ ਹੈ ਜਾਂ ਕੋਈ ਚੰਗੀ ਚੀਜ਼ ਹੈ, ਚੰਗੇ ਬੋਲ ਹੈ, ਤੇ ਉਹਨੂੰ ਵੀ ਸ਼ੇਅਰ ਕਰਨਾ ਚਾਹੀਦਾ, ਬਸ ਫਰਜ਼ ਬਣਦਾ ਇਨਸਾਨੀਅਤ ਤੌਰ ਤੇ, ਹਾਂਜੀ ਬਿਲਕੁਲ। ਤੇ ਭਾਜੀ ਮੈਂ ਚਾਹਾਂਗਾ ਕਿ ਵੀ ਜੇ ਤੁਸੀਂ ਜਿਹੜੇ ਪਗੜੀ ਦੇ ਦੋ ਬੋਲ ਸਾਡੇ ਨਾਲ, ਜੀ ਜੀ ਜ਼ਰੂਰ, ਪੱਗ ਬਣੀ ਕੱਪੜੇ ਦੀ ਬੇਸ਼ੱਕ ਪਾਵੇ, ਇਸ ਪੱਗ ਦੇ ਵਿੱਚ ਇਤਿਹਾਸ ਬੋਲੇ, ਸਜੀ ਪੱਗ ਨਾਲ ਰੰਗਾਂ ਦੀ ਖੇਡ ਹੋਲੀ, ਬੱਜੀ ਸਿਰਾਂ ਦੇ ਖੂਨ ਦੇ ਖੇਡ ਹੋਲੇ, ਸਿਰੋਂ ਲੱਥ ਜਾਵੇ ਬੰਦਾ ਮਰੇ ਜਿਉਂਦਾ, ਸਿਰ ਲੱਥ ਜਾਵਣ ਪੱਗ ਨਾ ਡੋਲੇ, ਸੰਤ ਰੱਖੀ ਨਾ ਜਿਨ੍ਹਾਂ ਨੇ ਲਾਜ ਪੱਗ ਦੀ, ਤੇ ਮਿਲੇ ਮਿੱਟੀ ਵਿੱਚ ਥਾਂ ਥਾਂ ਗਏ ਰੋਲੇ, ਤੇ ਮਿਲੇ ਮਿੱਟੀ ਵਿੱਚ ਥਾਂ ਥਾਂ ਗਏ ਰੋਲੇ, ਪਗੜੀ ਸ਼ਾਨ ਪੰਜਾਬੀਆਂ ਦੀ, ਇਹ ਜਿੰਦ ਜਾਨ ਪੰਜਾਬੀਆਂ ਦੀ, ਮਾਝਾ ਮਾਲਵਾ ਅਤੇ ਦਬਾਬਾ ਨਹੀਂ ਉਹ ਸਹਿੰਦਾ ਕਿਸੇ ਦਾ ਦਾਬਾ, ਇਹ ਹੈ ਸ਼ਾਨ ਪੰਜਾਬੀਆਂ ਦੀ, ਸ਼ੀਸ਼ੇ ਅੱਗੇ ਖੜੇ ਸਾਂ ਰੋਕ ਰੋਕ ਕੇ, ਵੇ ਬੰਨਦਾ ਹੈ ਪੱਗ ਬੜੀ ਠੋਕ ਠੋਕ ਕੇ, ਪਿਤਾ ਵਾਰਿਆ ਪੁੱਤ ਵਾਰ ਤੇ, ਪਿਤਾ ਵਾਰਿਆ ਪੁੱਤ ਵਾਰ ਤੇ, ਪਰਿਵਾਰ ਵਾਰ ਤਾ ਸਾਰਾ, ਸੌਖੀ ਨਹੀਂ ਮਿਲ ਗਈ ਤੈਨੂੰ ਇਹ ਪਗੜੀ ਸਰਦਾਰਾ, ਪਗੜੀ ਉੱਤੇ ਲਾਈ ਪਾਬੰਦੀ ਕਈ ਜ਼ਾਲਮ ਸਰਕਾਰਾ, ਤੌਂਸ ਕਿਸੇ ਦੀ ਨਹੀਂ ਉਹ ਮੰਨੀ ਅਣਖੀ ਸਿੰਘ ਸਰਦਾਰਾ, ਹੱਕ ਲੈਣ ਲਈ ਸੀਨੇ
ਨਹੀਂ ਉੱਤੇ ਕਸਤੇ ਸਲਿਆ ਪਾਰਾ ਸੌਖੀ ਨਹੀਂ ਮਿਲ ਗਈ ਤੈਨੂੰ ਏ ਪਗੜੀ ਸਰਦਾਰਾ ਸੌਖੀ ਨਹੀਂ ਮਿਲ ਗਈ ਤੈਨੂੰ ਏ ਪਗੜੀ ਸਰਦਾਰਾ ਬਹੁਤ ਖੂਬ ਬਹੁਤ ਖੂਬ ਮਤਲਬ ਇਸ ਗੀਤ ਅੱਗੇ ਸਭ ਜਦੋਂ ਵੀ ਮੈਂ ਕਿਤੇ ਗਾਉਂਦਾ ਨਾ ਗੀਤ ਇਹ ਜਸ ਹਮੇਸ਼ਾ ਜਦੋਂ ਕਿਤੇ ਵੀ ਜਾਂਦਾ ਵਾ ਸਟਾਰਟਿੰਗ ਇਸ ਗੀਤ ਤੋਂ ਕਰਦਾ ਉਹਨਾਂ ਦਾ ਬੜਾ ਜੋਸ਼ ਆ ਜਾਂਦਾ ਮਨ ਦੇ ਵਿੱਚ ਬੜਾ ਪ੍ਰਾਊਡ ਫੀਲ ਹੁੰਦਾ ਵੀ ਸਤਿਗੁਰੂ ਨੇ ਬਖਸ਼ਿਸ਼ ਕੀਤੀ ਆ ਹਾਂਜੀ ਤੇ ਮੈਂ ਕਿਹਾ ਫਿਰ ਕਈ ਕਹਿੰਦੇ ਵੀ ਦਾੜੀ ਵੀ ਰੱਖ ਲੈ ਮੈਂ ਕਿਹਾ ਅੰਤਰਲੇ ਸਰਦਾਰ ਦੀ ਗੱਲ ਮੈਂ ਕਰ ਰਿਹਾ ਅੰਤਰਲੇ ਸਰਦਾਰ ਦੀ ਹਾਂਜੀ ਤੇ ਗੁਰੂ ਮਹਾਰਾਜ ਬਖਸ਼ਿਸ਼ ਕਰਨ ਸਭ ਤੇ ਬਿਲਕੁਲ ਤੇ ਨਾਲੇ ਇਸ ਮਹੀਨੇ ਦੇ ਵਿੱਚ ਹੁੰਦਾ ਵੀ ਆ ਕਿ ਜਿਹੜਾ ਦਸੰਬਰ ਦਾ ਮਹੀਨਾ ਇਹ ਹੈਗਾ ਬਰਾਗਮਈ ਪਰ ਤੁਸੀਂ ਪ੍ਰਾਊਡ ਦੀ ਗੱਲ ਕੀਤੀ ਆ ਬਿਲਕੁਲ ਸਾਨੂੰ ਮਾਣ ਵੀ ਬਹੁਤ ਹੈ ਸਾਨੂੰ ਪ੍ਰਾਊਡ ਵੀ ਬਹੁਤ ਹੈ ਕਿ ਸਾਨੂੰ ਅਸੀਂ ਉਸ ਪਰਿਵਾਰ ਚੋਂ ਆ ਸਾਨੂੰ ਉਸ ਮੁਕਤੀ ਮਿਲੀ ਆ ਕਿ ਸਾਨੂੰ ਸਾਡੇ ਇੰਨਾ ਮਾਣ ਮਹਿਸੂਸ ਹੈ ਕਿ ਵੀ ਬਿਲਕੁਲ ਇਹਦੇ ਵਿੱਚ ਬੈਰਾਗਮਈ ਜ਼ਰੂਰ ਹੈ ਪਰ ਫਿਰ ਵੀ ਸਾਨੂੰ ਹੌਸਲੇ ਸਾਨੂੰ ਮਿਲਦੇ ਆ ਦੇਖ ਕੇ ਕਿ ਵਾਕਈ ਤੁਹਾਨੂੰ ਜਿਹੜੇ ਜਿਗੜੇ ਜਿਹੜੇ ਮੇਰੇ ਵੀਰ ਭੈਣ ਜਾਂ ਪੀਪਲ ਵਾਚਿੰਗ ਦਿਸ ਇਫ ਦੇ ਹੈਵਨਟ ਸੀਨ ਦ ਵੀਡੀਓ ਪਲੀਜ਼ ਗੋ ਐਂਡ ਵਾਚ ਦ ਵੀਡੀਓ ਐਂਡ ਸਪੋਰਟ ਰੈਵੋਲੂਸ਼ਨ ਰੈਕੋਰਡਸ ਦੇ ਡੂਇੰਗ ਅ ਗ੍ਰੇਟ ਜੋਬ ਤੇ ਮੈਂ ਕਹਿੰਦਾ ਉਹਨਾਂ ਦੀ ਸਪੋਰਟ ਕਰੀਏ ਹੋਰ ਵੀ ਅੱਛੇ ਅੱਛੇ ਕਲਾਕਾਰਾਂ ਦੇ ਗੀਤ ਲੈ ਕੇ ਉਹ ਆਪਣੇ ਧਾਰਮਿਕ ਗੀਤ ਕਲਚਰਲ ਸੌਂਗਸ ਲੈ ਕੇ ਤੇ ਹੋਰ ਆਪਾਂ ਪੰਜਾਬੀਅਤ ਨੂੰ ਹੋਰ ਦੁਨੀਆਂ ਦੇ ਵਿੱਚ ਉੱਚਾ ਕਰੀਏ ਉੱਚਾ ਲੈ ਕੇ ਜਾਈਏ ਕਈ ਹੁਣ ਜਦੋਂ ਅਸੀਂ ਕਈ ਬੰਦੇ ਜਿਹੜੇ ਨੌਨ ਪੰਜਾਬੀ ਆ ਨਾ ਟੋਨੀ ਸਾਹਿਬ ਮਾਫ ਕਰਨਾ ਉਹ ਸਮਝਦੇ ਆ ਪੰਜਾਬੀਆਂ ਕੋਲ ਚੱਕ ਲਓ ਤੇ ਰੱਖ ਲਓ ਆਹੀ ਇਹਨਾਂ ਕੋਲ ਬਸ ਹੈਨਾ ਵੀ ਕਿਸੇ ਦੀ ਲੱਤ ਵੱਢ ਦਿੱਤੀ ਕਿਸੇ ਦੀ ਬਾਂਹ ਵੱਢ ਦਿੱਤੀ ਲੇਕਿਨ ਪੰਜਾਬੀ ਮਿਊਜ਼ਿਕ ਸਾਡਾ ਇਤਿਹਾਸ ਇੰਨਾ ਰਿਚ ਆ ਹਾਂਜੀ ਤੇ ਉਹ ਚੀਜ਼ਾਂ ਲੈ ਕੇ ਆਈਏ ਅਗਲੇ ਨੂੰ ਸਪੇ ਉਹਨਾਂ ਨੂੰ ਵੀ ਮਹਿਸੂਸ ਹੋਵੇ ਵੀ ਇਹਨਾਂ ਦਾ ਆ ਆ ਇਹ ਹਾਂਜੀ ਬਿਲਕੁਲ ਪੰਜਾਬੀ ਆਹ ਚੀਜ਼ ਆ ਜਾਂ ਸਿੱਖ ਕੌਮ ਆਹ ਚੀਜ਼ ਆ ਕਿੰਨੇ ਸ਼ਹਾਦਤਾਂ ਨਾਲ ਭਰਿਆ ਇਤਿਹਾਸ ਆ ਪਿਆ ਹਾਂਜੀ ਤੇ ਅਸੀਂ ਵੀ ਚਾਹੁੰਦੇ ਵੱਡੇ ਵੱਡੇ ਸਕਰੀਨਾਂ ਦੇ ਹਾਲੀਵੁੱਡ ਚ ਵੀ ਚੱਲੇ ਯਾਰ ਵੀ ਆਹ ਹਿਸਟਰੀ ਸੀਗੀ ਹਾਂਜੀ ਤੇ ਗੁਰੂ ਮਹਾਰਾਜ ਬਖਸ਼ਿਸ਼ ਕਰਨ ਸਭ ਤੇ ਆਪਣਾ ਟੋਨੀ ਜੀ ਇੱਕ ਵਾਰੀ ਫਿਰ ਰੈਵੋਲੂਸ਼ਨ ਰੈਕੋਰਡ ਦਾ ਆਪਣਾ ਦਰਬਾਰ ਸਾਹਿਬ ਸਰੀ ਦੇ ਵਿੱਚ ਹਾਂਜੀ ਦਸ਼ਮੇਸ਼ ਦਰਬਾਰ ਦਾ ਮੈਂ ਧੰਨਵਾਦੀ ਹਾਂ ਤੁਹਾਡਾ ਵੀ ਬਹੁਤ ਧੰਨਵਾਦੀ ਹਾਂ ਬੈਂਸ ਸਾਹਿਬ ਤੇ ਤਜਿੰਦਰ ਬਾਜੀ ਦਾ ਤੇ ਸਾਰੇ ਸਰੋਤਿਆਂ ਦਾ ਜੋ ਵੀ ਆਪਣਾ ਕੰਮ ਕਰ ਰਿਹਾ ਨਾ ਕਈ ਬੰਦਾ ਜੋ ਕੋਈ ਕਹਿੰਦੇ ਵੀ ਗਲਤ ਕੰਮ ਕਰ ਲੇਕਿਨ ਆਪ ਚਿੱਤੋਂ ਕਈ ਉਹ ਵਧੀਆ ਕਰਦਾ ਹੁੰਦਾ ਤੇ ਉਹ ਮਤਲਬ ਉਹਦਾ ਜਿਹੜਾ ਆਊਟਕਮ ਨਹੀਂ ਠੀਕ ਆਉਂਦਾ ਹੁੰਦਾ ਚਲੋ ਆਪਣੀ ਜਗ੍ਹਾ ਵੀ ਉਹ ਵੀ ਸਹੀ ਆ ਅਸੀਂ ਗਲਤ ਨਹੀਂ ਕਰਨੇ ਕਿਸੇ ਨੂੰ ਲੇਕਿਨ ਸੱਚ ਤੇ ਸੱਚ ਰਹਿਣਾ ਤੇ ਸੱਚ ਦੀ ਜਿੱਤ ਵੀ ਹੋਈ ਆ ਜ਼ਿੰਮੇਦਾਰਾਂ ਦੇ ਤੁਸੀਂ ਵੇਖੋ ਸਾਰੀ ਦੁਨੀਆਂ ਹੈ ਨਾ ਉਹ ਕਹਿੰਦੇ ਵੀ ਏਦਾਂ ਹੋ ਨਹੀਂ ਸਕਦਾ ਤੇ ਅਖੀਰ ਦੇ ਵਿੱਚ ਸੱਚਾਈ ਦੀ ਜਿੱਤ ਹੋਈ ਸਤਿਗੁਰੂ ਦੀ ਕਿਰਪਾ ਦੇ ਨਾਲ ਹਾਂਜੀ ਬਹੁਤ ਵੱਡੀ ਪ੍ਰਾਪਤੀ ਉਹ ਵੀ ਪੰਜਾਬੀਆਂ ਵਾਸਤੇ ਸਾਰੇ ਕੌਮ ਵਾਸਤੇ ਸਾਰੇ ਵਰਲਡ ਵਾਸਤੇ ਬਿਲਕੁਲ ਸੋ ਜਿਹਨਾਂ ਦਾ ਵੀ ਕਿਸਾਨੀ ਮੋਰਚੇ ਚ ਵੀ ਦਿੱਤਾ ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਸਭ ਦਾ ਬਿਲਕੁਲ ਬਣਦਾ ਵੀ ਭਾਜੀ ਨਾਲੇ ਸਾਰਿਆਂ ਦਾ ਸਾਡਾ ਸਿੱਖ ਹੋਣ ਦੇ ਨਾਤੇ ਪੰਜਾਬੀ ਹੋਣ ਦੇ ਨਾਤੇ ਬਿਲਕੁਲ ਸਾਨੂੰ ਮਾਣ ਹੈ ਤੇ ਹਮੇਸ਼ਾ ਇਸ ਚੀਜ਼ਾਂ ਜੋ ਸਿੱਖੀ ਨਾਲ ਰਿਲੇਟਡ ਆ ਹਮੇਸ਼ਾ ਸਾਡਾ ਫਰਜ਼ ਬਣਦਾ ਆਪਾਂ ਤਾਂ ਇਹੀ ਬੇਨਤੀ ਕਰਦੇ ਹੁੰਦੇ ਹਾਂ ਹਮੇਸ਼ਾ ਕਿ ਕੋਸ਼ਿਸ਼ ਜ਼ਰੂਰ ਆਪਣੀ ਬਰਕਰਾਰ ਰੱਖਿਆ ਕਰੋ ਕਿਉਂਕਿ ਕੋਸ਼ਿਸ਼ ਨਾਲ ਹੀ ਤੁਸੀਂ ਅੱਗੇ ਆਪਣੇ ਮੁਕਾਮ ਤੇ ਪਹੁੰਚ ਜ਼ਰੂਰ ਜਾਵੋਗੇ ਤੇ ਬਾਕੀ ਯੰਗਸਟਰਸ ਟ੍ਰਾਈ ਟੂ ਬੀ ਦ ਬੈਸਟ ਆਫ ਯੋਰਸੈਲਫ ਹਾਂਜੀ ਅੱਛਾ ਇਨਸਾਨ ਬਣਨਾ ਚਾਹੀਦਾ ਸਾਡੇ ਉਸਤਾਦ ਜੀ ਕਹਿੰਦੇ ਅਜੀਤ ਸਿੰਘ ਮਤਲਾਸੀ ਜੀ ਵੀ ਅੱਛਾ ਇਨਸਾਨ ਬਣੋ ਤੇ ਹਾਂਜੀ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਸੱਚ ਦੇ ਰਸਤੇ ਤੇ ਅੱਛਾ ਇਨਸਾਨ ਸਭ ਦੀ ਇੱਜ਼ਤ ਕਰੋ ਤੇ ਕਿਸੇ ਦੀ ਇੱਜ਼ਤ ਕਰਦੇ ਤੁਹਾਡੀ ਇੱਜ਼ਤ ਤਾਂ ਹੀ ਹੋਊਗੀ ਨਾ ਉਹ ਚੀਜ਼ ਅਸੀਂ ਤੇ ਅਸੀਂ ਤੇ ਕਹਿੰਦੇ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਪਲਾ ਬਿਲਕੁਲ ਤੇ ਸਭ ਤੋਂ ਵੱਡੀ ਚੀਜ਼ ਸਾਨੂੰ ਸਿੱਖਾਂ ਨੂੰ ਖੁਦ ਕਿ ਸਾਨੂੰ ਅਰਦਾਸ ਦਿੱਤੀ ਹੈ ਪਰਮਾਤਮਾ ਨੇ ਐਡਾ ਵੱਡੀ ਸ਼ਕਤੀ ਸਾਨੂੰ ਦਿੱਤੀ ਹੈ ਕਿ ਅਸੀਂ ਅਰਦਾਸ ਦੇ ਵਿੱਚ ਜੋ ਵੀ ਅਰਦਾਸ ਕਰਦਾ ਸਾਨੂੰ ਹਰ ਸਿੱਖ ਨੂੰ ਹੱਕ ਆ ਅਰਦਾਸ ਕਰਨ ਦਾ ਬਿਲਕੁਲ ਪਰਮਾਤਮਾ ਦੇ ਚਰਨਾਂ ਚ ਅਰਦਾਸ ਹੈ ਕਿ ਭਾਜੀ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਚ ਰਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰੀ ਆਸ ਤੇ ਪੂਰੀ ਉਮੀਦ ਲੈ ਕੇ ਫਿਰ ਤੁਹਾਡੇ ਨਾਲ ਇਸੇ ਤਰ੍ਹਾਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਸਮੇਂ ਦੇ ਵਿੱਚ ਤੁਹਾਡੇ ਕੀਪ ਦੀ ਰਿਜ਼ੇਮ ਵਿੱਚ ਸਮਾਂ ਤੁਹਾਡੇ ਤੋਂ ਲੈ ਕੇ ਥੋੜਾ ਜਿਹਾ
ਜਿੰਨੇ ਵੀ ਪੰਜਾਬ ਦੇ ਜਾਨ ਦਾ ਅਖੀਰ ਦੇ ਵਿੱਚ ਟੋਨੀ ਸਾਹਿਬ ਇੱਕ ਛੋਟੀ ਜਿਹੀ ਅਰਦਾਸ ਕਰਨਾ ਨੂੰ ਮੈਂ ਚਾਹਾਂਗਾ ਸਭ ਵਾਸਤੇ ਮੈਂ ਦੋ ਬੋਲ ਜੇ ਤੁਹਾਡੇ ਨਾਲ ਸਾਂਝਾ ਕਰਾਂ ਮਨ ਕਰ ਰਿਹਾ ਹਾਂਜੀ ਜ਼ਰੂਰ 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 ਐੜਾਏ ਬਾਤੇ ਗੁਨਾਹਾਂ ਨਾਲ ਪਰਿਆ ਮੈਨੂੰ ਭੁੱਲਾਂ ਬਖਿਸ਼ਾਉਣ ਦਾ ਸਮਾਂ ਬਖਸ਼ ਦੇ ਰਾਰਾ ਰਾਹਾਂ ਵਿੱਚ ਕੱਖਾਂ ਵਾਂਗੂ ਰੁਲਿਆ ਮੈਂ ਕੋਈ ਗਲੀ ਜਾਂ ਪਿੰਡ ਗਰਾਂ ਬਖਸ਼ ਦੇ ਦੱਦਾ ਦਰ ਤਰੇ ਆ ਕੇ ਨਾ ਨਾ ਮੰਗਾ ਕੁਝ ਹੋਰ ਬਸ ਚਰਨਾ ਚ ਥੋੜੀ ਜਿਹੀ ਥਾਂ ਬਖਸ਼ ਦੇ ਸੱਸਾ ਸਿਰ ਮੇਰਾ ਚੁੱਕੇ ਸਿਰਫ ਤੇਰੇ ਅੱਗੇ ਬਸ ਬਦਨ ਨੂੰ ਬਸ ਛਿੰਦੇ ਨੂੰ ਬਸ ਟੋਈ ਨੂੰ ਇਤਨਾ ਨਿਸ਼ਾਨ ਬਖਸ਼ ਦੇ ਸਭ ਦੇ ਚਿਹਰੇ ਰੌਣਕਾਂ ਸਭ ਦੇ ਚਿਹਰੇ ਰੌਣਕਾਂ ਕੋਈ ਨਾ ਹੋਵੇ ਉਦਾਸ ਪੂਰੀ ਕਰ ਦੇ ਦਾਤਿਆ ਇਹ ਮੇਰੀ ਅਰਦਾਸ ਪੂਰੀ ਕਰ ਦੇ ਮਾਲਕਾਂ ਇਹ ਮੇਰੀ ਅਰਦਾਸ ਗਮ ਹੋ ਜਾਵਣ ਦੂਰ ਗਮ ਹੋ ਜਾਵਣ ਦੂਰ ਤੇ ਖੁਸ਼ੀਆਂ ਹੋਵਣ ਪਾਸ ਪੂਰੀ ਕਰ ਦੇ ਦਾਤਿਆ ਇਹ ਮੇਰੀ ਅਰਦਾਸ ਬਹੁਤ ਖੂਬ ਬਹੁਤ ਖੂਬ ਭਾਜੀ ਬਹੁਤ ਸੋਹਣਾ ਸਭ ਦਾ ਭਲਾ ਸਤਿਗੁਰੂ ਸਾਹਿਬ ਨੂੰ ਖੁਸ਼ੀਆਂ ਬਖਸ਼ੇ ਥੈਂਕ ਯੂ ਆਲ ਮਾਲਕ ਸਾਹਿਬ ਦਾ ਭਲਾ ਕਰੇ ਬਹੁਤ ਧੰਨਵਾਦ ਬਹੁਤ